ਜੇਕਰ ਤੁਹਾਨੂੰ ਸਲਿਪ ਡਿਸਕ ਹੋਣ ਦੀ ਵਜ੍ਹਾ ਦੇ ਨਾਲ ਲੱਤ ਦੇ ਵਿੱਚ ਸਾਈਟਕਾ ਜਾਂ ਰੀੜ੍ਹ ਜਾਂ ਇੱਕ ਲੱਤ ਦੇ ਵਿੱਚ ਪੈਰ ਤੱਕ ਦਰਦ ਆ ਰਿਹਾ ਹੈ ਤਾਂ ਘਬਰਾਉਣ ਦੀ ਲੋੜ ਨਹੀਂ। ਅਸੀਂ 100% ਪੱਕਾ ਇਲਾਜ ਕਰਦੇ ਹਾਂ। ਜੇ ਤੁਹਾਡੇ ਲੱਤ ਦੇ ਵਿੱਚ ਲਗਾਤਾਰ ਦਰਦ ਹੋ ਰਿਹਾ ਹੈ ਤਾਂ ਇੱਕ ਵਾਰ ਸਾਡੇ ਨਾਲ ਕੰਟੈਕਟ ਕਰੋ, ਤਾਂ 100% ਅਸੀਂ ਇਸ ਸਾਈਟਕਾ ਦੀ ਇਸ ਦਰਦ ਦੀ ਗਰੰਟੀ ਲੈਂਦੇ ਹਾਂ ਕਿ ਤੁਹਾਡਾ 4 ਦਿਨਾਂ ਦੇ ਵਿੱਚ ਦਰਦ ਇਹ ਖਤਮ ਕਰ ਦੇਵਾਂਗੇ। ਸਾਈਟਕਾ ਇੱਕ ਬਹੁਤ ਹੀ ਖਤਰਨਾਕ ਬਿਮਾਰੀ ਹੁੰਦੀ ਹੈ। ਜੇਕਰ ਇਸ ਦਾ ਸਹੀ ਟਾਈਮ 'ਤੇ ਇਲਾਜ ਨਾ ਹੋਵੇ ਤਾਂ ਲੱਤ ਖੜਨ ਦਾ ਵੀ ਚਾਂਸ ਬਣਦਾ ਹੈ। ਕਈ ਵਾਰੀ ਲੱਤ ਸੁੱਕਣ ਲੱਗ ਜਾਂਦੀ, ਕਈ ਵਾਰੀ ਲੱਤ ਫੁੱਲਣ ਵੀ ਲੱਗ ਜਾਂਦੀ ਆ। ਇਹ ਨਾ ਹੋਵੇ ਕਿ ਸਮਾਂ ਲੰਘ ਜਾਵੇ, ਉਦੋਂ ਪਹਿਲਾਂ ਇਹਨਾਂ ਨੰਬਰਾਂ 'ਤੇ ਕਨੈਕਟ ਕਰਕੇ ਆਪਣਾ ਇਲਾਜ ਜ਼ਰੂਰ ਕਰਵਾਓ ਜੀ।